ਜਿਸ ਨੂੰ ਹਰ ਦਮ ਲੱਭਦਾ ਫਿਰਦਾ ਉਹ ਹੈ ਤੇਰੇ ਕੋਲ ਸਤਨਾਮ ਵਾਹਿਗੁਰੂ ਬੋਲ ਬੰਦਿਆ ਸਤਨਾਮ ਵਾਹਿਗੁਰੂ ਬੋਲ ਸਤਨਾਮ ਵਾਹਿਗੁਰੂ ਬੋਲ ਬੰਦਿਆ ਸਤਨਾਮ ਵਾਹਿਗੁਰੂ ਬੋਲ ਸਤਨਾਮ
चरण शरण गुर एक पेंडा जाय चल सतगुर कोट पेंडा आगे हो लेत है। एक बार सतगुर मंत्र सिमरन मात्र सिमरन ताहे बारंबार गुर हित है। भावनी भगत पाए कौडी अगर भाग रखे ताहे गुर सरबिण दान दान देत है। सतगुर दया निध महिमा आगाध बोध नमो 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 नेत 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 है। जुगो जुग अटल गुरु ग्रंथ साहिब महाराज जी तिना दी पावन पवित्र हजूरी दे अंदर सोदर दी चौंकी दे विच संध्या दे दवाना दे विच आप जी सारी संगत माई भाई गुरमुख प्यारे बच्चे बजुर्ग गुरु दरबार दीआं हाजियां भर के प्राणी तू आया लाहा लैण लगा कि तुक फकड़े सब मुकदी चली रैण रैण गवाई सोए कै दिवस गवायो खाए हीरे जैसा जन्म है कौडी बदले जाए नाम ना जानिया राम का मूड़े फिर पाछा पछताहे। मानस जन्म दुर्लभ है बाबा कबीर जी कहने होए ना बारंबार ये वार वार नहीं होना इको बारी मिलना फिर की होना जे आप व्यर्थ गवाता फिर उही कई जन्म भाई कीट पतंगा कई जन्म गज मीन कुरंगा चे कई जन्म पंखी सरपोयो कई जन्म है वीर बिख जोयो मिल जगदीश मिलन की बरिया चरंकाल एह देह संजरिया। इथो घूमद्या घूमद्या बड़े चिर पिछो आपां नूं आ देह प्राप्त हुई है मनुखा जन्म भाई प्राप्त मनुख दे हुरिया गोबिंद मिलन की एह तेरी बरिया अवर काज त्रिकत नकाम मिल साध संगत भज केवल नाम के। आओ केवल नाम दे नाल जुड़िए साथी कविता सरवण करा रहे सन वाहिगुरु बोल बंदे आ ओ वीर दो सामने बैठे ने मेरे मैनू लगदा प्लस टू दे करके आए हो तुसी दोने जाने चुप करके नहीं बैठे एक मिनट भी जे ग्रेजुएशन करके आउंदे तो कदे ने इत्थे आके गलां करदे ओ मोबाइल ही वीर तू लाई जांदा बई संगत च बैठा है रब का खौफ करिए आपां गुरु की गोद में बैठे हाँ तो गल्लां करी जाने तो कहते घट्टो घट तू ग्रेजुएशन करके आओ इत्थे और सुर थोड़े जे मच्योर होके आओ प्लस टू के विद्यार्थी निगे निगे उम्र छोटिया छोटिया एक मेरा भी रिश्तेदार है वह भी काला पिया है तुहाडे वर्गा खन्ने दो मैं रोक रहा उन्होंने भी ना आई मैं उन्होंने वार वार रोक रहा पर मेरी एडवाइजर उन्होंने चंगी नहीं लग रही उन्होंने हनेरी आई भी कनेडा चढ़ चली है मैं उन्होंने रोक रहा भी आई ना अजे एक साल वेट होर कर ला तू आईलैट कर ली एक साल इतने कोई सीख ला कुछ फिर आई कनेडा ने वीरे हाथ जोड़ के बेनती संगत गुरु की गोद में बैठे आप दस्तार धारी तुम बच्चे हो सोहने लगते हो किन्ने सोहने तुम सरदारा के बच्चे हो गुरसिखा के आप जो संगत में आ जाइए भज केवल नाम बस उस तो अगे कोई गल नहीं है इतने आ गए आप मोबाइल ला लीए गला करी जाइए फिर इत बहन का फायदा ही नहीं फिर तो लंगर च चलो जाके प्रचादा चको ना गला बातें करी चलो सतगुरु पातशाह जी कृपा करन आपां गुरु की गोद विच बैठे हाँ एक चंगा समय सवेर के 24 घंटे जो किन्ने घंटे बहना इत्थे 24 घंटे ने अपने को 24 घंटे किन्ने घंटे आपां संगत की है कहते हिसाब किताब करके वेखो फिर पता लगता है ना मात्र असीं गुरु की गोद में बैठे तो इत्थे आके भी गल्लां करी गए वीरियो माफ करियो कोई फायदा नहीं फिर इत्थे आउण दा जे आउणा है जिन्ना चिर गुरु की गोद बिना गुरु के होके बहना आप गुरु की गल सरवण करनी है भी बाबा जी सानू बाबा नानक दी साखियां सरवण कर रहे हो जो अपन मिलना की है केड़ी केड़ी सिख्या बाबा जी दे रहे ने मोरल साखी का कहानी का उहदा मोरल की है अपन पता होना चाहिए ये नहीं असी सुना दिया तुसी सुन लिया सतगुरु पातशाह कृपा करन गज के बोलिया करो वाहेगुरु ये जबान ये जीभ पवित्र हो जाए सारा दिन असी आल पताल दीआं गल्लां करदीआं जे 2 मिंट गुरु का सिमरन नहीं कर सकते फिर तो बिरथा जन्मे बई जिहा इस संसार च आए मनुखा जन्म लैके जिहा ना आए आओ प्यार ते सत्कार नाल जे गुरु की संगत विच बैठे हाँ मेरे माधव जी
सत संगत मिले सोतरिया। फिर की होना है? गुर प्रसाद, प्रसाद नहीं है गुर प्रसाद, गुरु की कृपा। परम पद पाया, मैं परम पद भी प्राप्त कर ली। सतगुरु कहंदे गुर प्रसाद परम पद पाया, सूके काष्ट रहा, मेरा सुका होया मन भी हरा हो गया जब मैं गुरु की मेरे कृपा हो गई। ते असी कृपा लैण वास्ते तैयार ही नहीं, अजे तक गल्लां बातां करी जाने, सुनदे ही नहीं। धन्नवाद। आ प्यार नाल बच्चियां बैठिया ने, भैणां बैठिया ने, साडियां मातावां बैठिया ने, आओ प्यार नाल आपां फतेह दी सांझ पा के प्रकरम शुरू करिए। बाबे दी ओ जीवन वरतांत चो बाबा जी किन्नी वड्डी कुरबानी मैं तुहानूं सुणाउण लगा। ते आओ सत्कार साहिब संगत, एक बार चढ़दी कला नूं उच्ची आवाज बोलना सारिया ने, हाल गूंजना चाहीदा, फिर पता लगदा वी असीं हैगे आ। ਤੁਹਾਡੀ ਆਵਾਜ਼ ਵਿੱਚੋਂ ਸਾਨੂੰ ਪਤਾ ਲੱਗਦਾ ਵੀ ਤੁਸੀਂ ਇੱਥੇ ਬੈਠੇ ਹੋ ਕਿ ਨਹੀਂ। ਜੇ ਚੁੱਪ ਚਪੀ ਤੇ ਮੂੰਹ ਚੋਂ ਕਹਿਦਾ ਫਿਰ ਸਾਨੂੰ ਇਹ ਗੈਰ ਹਾਜ਼ਰ ਦਿਮਾਗ ਦੇ ਹੋਰੀ ਤੁਰੇ ਫਿਰਦੇ ਨੇ। ਜਦੋਂ ਗੱਜ ਕੇ ਬੋਲਾਂਗੇ ਨਾ ਫਿਰ ਪਤਾ ਲੱਗੇਗਾ ਵੀ ਵਾਕਿਆ ਅਸੀਂ ਗੁਰੂ ਨਾਨਕ ਦੀ ਗੋਦ ਵਿੱਚ ਬੈਠੇ ਹਾਂ। ਇਸ ਵਾਸਤੇ ਗੱਜ ਕੇ ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਣਵਾਰੀ, ਆਸਾ ਹੱਥ ਕਿਤਾਬ ਕੱਚ ਕੂਜਾ ਵਾਂਗ ਮੁਸਲਾ ਧਾਰੀ। ਮੱਕੇ ਦਾ ਪ੍ਰਸੰਗ ਆਪਾਂ ਸਰਵਣ ਕੀਤਾ, ਬਾਬੇ ਨੇ ਸਿੱਧ ਕਰ ਦਿੱਤਾ ਵੀ ਜਿਹੜਾ ਤੁਹਾਡਾ ਖੁਦਾ ਏ ਅੱਲਾ ਰਸੂਲ ਏ ਉਹ ਮੱਕੇ 'ਚ ਨਹੀਂ, ਉਹ ਤਾਂ ਹਰ ਪਾਸੇ ਹੀ ਹੈ, ਉਹ ਕਣ ਕਣ ਵਿੱਚ ਵੱਸਦਾ ਹੈ, ਜਰਰੇ ਜਰਰੇ ਵਿੱਚ ਵੱਸਦਾ। ਬਾਬਾ ਜੀ ਫਿਰ ਮੱਕੇ ਨੂੰ ਤਾਰ ਕੇ ਨਾ ਮੱਕੇ ਦੇ ਹਾਜ਼ੀਆਂ ਕਾਜ਼ੀਆਂ ਨਾਲ ਜਦੋਂ ਬਾਬਾ ਜੀ ਤੁਰੇ ਸਨ, ਮੁਲਤਾਨ ਤੋਂ ਹਾਜ਼ੀਆਂ ਦੇ ਇੱਕ ਕਾਫਲੇ ਵਿੱਚ ਮੱਕੇ ਨੂੰ ਗਏ ਸਨ। ਰਲ ਗਏ ਇਹਨਾਂ ਵਿੱਚ, ਵੇਸ ਉੱਦਾਂ ਇਹ ਤਾਂ ਦਾਖਲ ਨਹੀਂ ਹੋ ਸਕਦੀ ਸੀ ਮੱਕੇ 'ਤੇ। ਉਹ ਹਾਜ਼ੀਆਂ ਵਾਲਾ ਵੇਸ, ਨੀਲੇ ਵਸਤਰ ਪਾਲੇ, ਵਾਲ ਪਿਛਾਂ ਨੂੰ ਕਹਿ ਗੋਲ ਪੱਗਾਂ ਬੰਨ ਲਈਆਂ, ਹਾਜ਼ੀ ਬਣ ਕੇ ਬਾਬਾ ਜੀ ਹਾਜ਼ੀਆਂ ਵਾਲਾ ਰੂਪ ਧਾਰਨ ਕਰਕੇ ਮੁਲਤਾਨ ਤੋਂ ਬਾਬਾ ਨਾਨਕ ਜੀ ਹਾਜ਼ੀਆਂ ਦੇ ਕਾਫਲੇ ਵਿੱਚ ਦਾਖਲ ਹੋ ਗਏ। ਅਤੇ ਕਾਲੀ ਕਾਲੀ, ਕਿਉਂਕਿ ਜਿਹੜਾ ਉਹ ਮੱਕਾ ਕਾਬਾ ਨਾ ਜਿਹੜਾ ਹੱਜ ਕਰਨ ਦਾ ਦਿਨ ਹੁੰਦਾ ਉਹ ਨਿਸ਼ਚਿਤ ਹੁੰਦਾ ਹੈ, ਦਸੰਬਰ ਦੇ ਮਹੀਨੇ ਵਿੱਚ ਉਹ ਨਿਸ਼ਚਿਤ ਹੁੰਦਾ ਹੈ, ਅਤੇ ਉਦੋਂ ਤੱਕ ਪਹੁੰਚਣਾ ਜ਼ਰੂਰੀ ਹੈ। ਉਦੋਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨੇ ਨੂੰ ਕਾਲੀਏ ਵੀ ਹਾਜ਼ੀਆਂ ਨਾਲ ਕਾਲੀ ਕਾਲੀ ਪਹੁੰਚਣਾ। ਬਾਬਾ ਜੀ ਪਹੁੰਚ ਕੇ ਮੱਕੇ ਦਾ ਹੱਜ ਜਿਹੜਾ ਕਾਜ਼ੀ ਉਹਨੂੰ ਦੱਸਿਆ ਵੀ ਹਾਜ਼ੀ ਅਤੇ ਕਾਜ਼ੀ ਕੌਣ ਨੇ, ਹੱਜ ਕਿਵੇਂ ਕਰਨਾ, ਕਾਜ਼ੀ ਕਿਹਨੂੰ ਕਿਹਾ ਜਾਂਦਾ, ਹਾਜ਼ੀ ਕਿਹਨੂੰ ਕਿਹਾ ਜਾਂਦਾ। ਸੱਚ ਕਮਾਵੈ ਸੋਈ ਕਾਜ਼ੀ, ਜੋਦਲ ਸੋਧਾ ਸੋਈ ਹਾਜ਼ੀ, ਸਾਜੀ ਦੇ ਕਾਜ਼ੀ ਸਮਝਾ ਕੇ ਪੰਜ ਨਵਾਜਾ ਵਕਤ ਪੰਜ, ਪੰਜਾ ਪੰਜੇ ਨੌ, ਪਹਿਲਾ ਸੱਚ ਹਲਾਲ ਦਿਓ, ਤੀਜਾ ਖੈਰ ਖੁਦਾਏ, ਪੰਜ ਨਵਾਜਾਂ ਦੇ ਮਤਲਬ ਵੀ ਬਾਬੇ ਨੇ ਉੱਥੇ ਦੱਸੇ। ਬਾਬਾ ਨਾਨਕ ਜੀ ਉੱਥੋਂ ਤੁਰ ਪਏ। ਬਾਬਾ ਨਾਨਕ ਜੀ ਬਗਦਾਦ, ਕਿੰਨੀ ਦੂਰ ਹੈ ਮੱਕੇ ਤੋਂ, 2000 ਮੀਲ। ਹੁਣ ਸੋਚੀ ਪੈ ਜਾਓਗੇ ਬਾਬਾ ਨਾਨਕ ਜਹਾਜ਼ 'ਚ ਨਹੀਂ ਚੜ੍ਹ ਕੇ ਗਿਆ, ਮੱਕੇ ਤੋਂ ਬਗਦਾਦ 2000 ਮੀਲ ਦੂਰੀ ਏ, ਤੇ 2000 ਮੀਲ ਦੀ ਦੂਰੀ ਬਾਬੇ ਨਾਨਕ ਨੇ 2 ਸਾਲ 'ਚ ਪੂਰੀ ਕੀਤੀ। 2 ਸਾਲ ਲੱਗੇ ਮੱਕੇ ਤੋਂ ਬਗਦਾਦ ਪਹੁੰਚਦਿਆਂ। ਸਨ ਆ ਗਿਆ 1521, 1469 ਬਾਬੇ ਦਾ ਪ੍ਰਕਾਸ਼ ਏ, 31 ਤੇ 21 ਜੋੜ ਲਓ, ਬਾਬੇ ਦੀ ਉਮਰ ਹੋ ਗਈ 52 ਸਾਲ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ 52 ਸਾਲ ਦੇ ਹੋ ਚੁੱਕੇ ਨੇ ਮੱਕੇ ਦਾ, ਜਦੋਂ ਹੱਜ ਕਰਕੇ ਉਹਨਾਂ ਹਾਜ਼ੀਆਂ ਕਾਜ਼ੀਆਂ ਨੂੰ ਸਮਝਾ ਕੇ ਰੱਬ ਕਿੱਥੇ ਰਹਿੰਦਾ ਹੈ ਦੱਸਿਆ ਉਹਨਾਂ ਨੂੰ, ਅਤੇ ਬਗਦਾਦ ਪਹੁੰਚੇ। ਬਗਦਾਦ ਤੋਂ ਸਤਿਗੁਰੂ ਪਾਤਸ਼ਾਹ 80 ਮੀਲ ਦੀ ਦੂਰੀ ਉੱਤੇ ਹੈ ਜਲਾਲਾਬਾਦ। ਜਲਾਲਾਬਾਦ ਤੋਂ ਹੁੰਦੇ ਹੋਏ ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਹੁੰਦੇ ਹੋਏ ਕਾਬਲ, ਕਾਬਲ ਤੋਂ ਬਾਬਾ ਨਾਨਕ ਜੀ ਪੰਜਾਬ ਸ਼ੁਰੂ ਹੋ ਜਾਂਦਾ। ਕਾਬਲ ਕੰਧਾਰ ਤੱਕ ਪੰਜਾਬ ਦਾ ਖਾਲਸੇ ਨਿਸ਼ਾਨ ਸਾਹਿਬ ਝੂਲਦਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਕੰਧਾਰ ਤੱਕ ਅਫਗਾਨਿਸਤਾਨ ਦਾ ਰਾਜ ਕੀਤਾ, ਪੰਜਾਬ 'ਚ ਦਾਖਲ ਹੋ ਗਏ। ਅਤੇ ਪਹਿਲਾ ਜਿਹੜਾ ਸਟੇਸ਼ਨ ਆ ਗਿਆ ਬਾਬੇ ਦਾ ਰੁਕਣ ਦਾ, ਸਟੇ ਕੀਤੀ ਬਾਬੇ ਨੇ, ਉਹ ਸੀਗਾ ਹਸਨ ਅਬਦਾਲ। ਉੱਥੇ ਇੱਕ ਪਠਾਣਾ ਦੇ ਸੱਦੇ ਉੱਤੇ ਇਸਲਾਮ ਦਾ ਪ੍ਰਚਾਰ ਕਰਨ ਵਾਸਤੇ ਇੱਕ ਬਾਬਾ ਬੈਠਾ ਪਹਾੜੀ 'ਤੇ ਚੜ੍ਹ ਕੇ। ਉੱਥੇ ਪਾਣੀ ਏ, ਕਿਉਂਕਿ ਪਾਣੀ ਦੇ ਸੋਮੇ ਪਹਾੜੀਆਂ ਵਿੱਚ ਕਿਤੇ ਕਿਤੇ ਮਿਲਦੇ ਨੇ, ਹਰ ਜਗ੍ਹਾ ਪਹਾੜਾਂ ਵਿੱਚ ਪਾਣੀ ਨਹੀਂ ਹੁੰਦਾ, ਅਤੇ ਪਾਣੀ ਦੀ ਪਹਾੜਾਂ ਵਿੱਚ ਕਿੱਲਤ ਬਹੁਤ ਹੁੰਦੀ ਹੈ, ਕਿਤੇ ਕਿਤੇ ਸੋਮੇ ਵਗਦੇ ਨੇ, ਚਸ਼ਮੇ ਵਗਦੇ ਨੇ,
ਉਹ ਪਾਣੀ ਦੇ ਉੱਤੇ ਬਾਬੇ ਨੇ ਡੇਰਾ ਲਾਇਆ ਹੈ। ਹੌਲੀ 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 ਉਹ ਬਾਬੇ ਨੇ ਉੱਤੇ ਕਬਜ਼ਾ ਹੀ ਕਰ ਲਿਆ ਬਈ ਆਹ ਜਗ੍ਹਾ ਮੇਰੀ ਹੈ ਤੇ ਕਿਲ੍ਹਾ ਤੇ ਇਲਾਕੇ 'ਚ ਪਾਣੀ ਹੈ ਨਹੀਂ। ਹੁਣ ਕੁਝ ਜ਼ਰੂਰਤ ਕਰਕੇ ਬਾਬੇ ਅੱਗੇ ਝੁਕਦੇ ਨੇ, ਕੋਈ ਵਰ ਕਰਕੇ ਕੋਈ ਸਰਾਪ ਕਰਕੇ, ਵਰ ਦਾ ਲਾਲਚ ਸਰਾਪ ਦਾ ਡਰ ਹੈ ਵੀ ਬਾਬੇ ਦੀ ਕਰੋਪੀ ਨਾ ਹੋ ਜਾਵੇ, ਚਲੋ ਬਾਬੇ ਨੂੰ ਚੜਾਵਾ ਚੜਾ ਆਈਏ। ਤੇ ਕਈ ਜਿਹੜੇ ਤਗੜੇ ਨੇ ਉਹ ਕਹਿੰਦੇ ਚਲੋ ਬਾਬੇ ਨੂੰ ਦਕਸ਼ਣਾ ਦੇ ਕੇ ਬਾਬੇ ਕੋਲ ਵਰ ਲੈ ਆਈਏ। ਦੋ ਹੀ ਗੱਲਾਂ ਨੇ ਬੰਦੇ ਕੋਲ, ਜਾਂ ਲਾਲਚੇ ਜਾਂ ਡਰੇ। ਰੱਬ ਨੂੰ ਬੰਦਾ ਮੰਨਦਾ ਹੀ ਤਾਂ ਏ, ਜਾਂ ਬੰਦੇ ਨੂੰ ਕੋਈ ਨਾ ਕੋਈ ਲਾਲਚੇ ਤੇ ਜਾਂ ਫਿਰ ਡਰੇ ਤਾਂ ਇੱਥੇ ਆ ਕੇ ਝੁਕਦਾ, ਨਹੀਂ ਤਾਂ ਬੰਦਾ ਰੱਬ ਨੂੰ ਮੰਨਦਾ ਨੀ ਜੀ। ਅਸੀਂ ਤਾਂ ਲਾਲਚ ਕਰਕੇ ਆ ਪਾਉਂਦੇ ਹਾਂ, ਬਾਬੇ ਨਾਲ ਆਪਾਂ ਡੀਲ ਕਰਦੇ ਹਾਂ ਇੱਥੇ ਖੜ ਕੇ, ਚੜਾਵੇ ਚੜਾ ਕੇ ਆਪਾਂ ਡੀਲ ਕਰਦੇ ਹਾਂ ਬਾਬੇ ਨਾਲ ਲਾਲਚੇ। ਤੇ ਕਈਆਂ ਨੂੰ ਆਪਣੇ ਪਾਪ ਸਤਾਈ ਜਾਂਦੇ, ਉਹ ਡਰੇ ਹੋਏ ਨੇ, ਉਹ ਫੇਰ ਆ ਕੇ ਤੇ ਬਾਬਾ ਜੀ ਸਾਨੂੰ ਮਾਫ ਕਰ ਦਿਓ, ਅੱਜ ਇੰਨੇ ਝੂਠ ਬੋਲੇ ਨੇ, ਅੱਜ ਇੰਨੀਆਂ ਠੱਗੀਆਂ ਮਾਰੀਆਂ ਨੇ, ਬਾਬਾ ਜੀ ਸਾਨੂੰ ਮਾਫ ਕਰ ਦਿਓ। ਉਹਨਾਂ ਨੂੰ ਆਪਣਾ ਡਰ ਖਾਈ ਜਾਂਦਾ, ਉਹ ਡਰ ਕਰਕੇ ਝੁਕਦੇ ਨੇ ਇੱਥੇ। ਇਹ ਜਿਹੜਾ ਬਾਬਾ ਬੈਠਾ ਨਾ ਪਹਾੜੀ ਚ, ਇਹਦਾ ਕਿਸੇ ਨੇ ਛੇਤੀ ਨਾ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਇਹਨੂੰ ਕਹਿੰਦੇ ਨੇ ਹਸਨ ਅਬਦਾਲ ਵਾਲਾ ਬਾਬਾ, ਜਾਂ ਬਾਬਾ ਹਸਨ ਅਬਦਾਲ ਵਾਲਾ, ਇਹ ਬਾਬੇ ਦਾ ਨਾਂ ਹੈ ਪੀਰ ਦਾ। ਅਸਲ ਦੇ ਵਿੱਚ ਇਹ ਕੰਧਾਰ ਤੋਂ ਆਇਆ, ਇਹਨੂੰ ਮਿਰਜ਼ਾ ਸਾਰਖੂ ਜਿਹੜਾ ਉਵੇਂ ਇਹਨੂੰ ਭਾਰਤ ਵਿੱਚ ਪੰਜਾਬ ਵਿੱਚ ਲੈ ਕੇ ਆਇਆ ਸੀ ਇਸਲਾਮ ਦਾ ਪ੍ਰਚਾਰ ਕਰਨ ਵਾਸਤੇ। ਇਹਦਾ ਨਾਂ ਸੀ ਵਲੀ ਕੰਧਾਰੀ, ਕੰਧਾਰ ਚੋਂ ਆਇਆ ਸੀ, ਇਹਦਾ ਨਾਂ ਸੀ ਵਲੀ ਕੰਧਾਰੀ। ਹੰਕਾਰ ਹੋ ਗਿਆ, ਬੰਦੇ ਨੂੰ ਹੰਕਾਰ ਤਾਂ ਰੋਜ਼ ਹੀ ਹੁੰਦਾ, ਗੱਲ ਚੋਂ ਗੱਲ ਨਿਕਲੀ ਆਉਂਦੀ ਹੈ। ਕਿਸੇ ਨੂੰ ਵਿਦਿਆ ਦਾ ਹੰਕਾਰ, ਕਿਸੇ ਨੂੰ ਬੈਂਕ ਬੈਲੈਂਸ ਦਾ ਹੰਕਾਰ, ਕਿਸੇ ਨੂੰ ਜ਼ਮੀਨ ਜਾਇਦਾਦ ਆਪਣੇ ਕੋਠੀਆਂ ਦਾ ਹੰਕਾਰ, ਕਿਸੇ ਨੂੰ ਗੱਡੀਆਂ ਦਾ, ਕਿਸੇ ਨੂੰ ਕੁਝ, ਕਿਸੇ ਨੂੰ ਜਵਾਨੀ ਦਾ ਵੀ ਹੈ। ਬੰਦਾ ਤਾਂ ਹੰਕਾਰ ਦਾ ਪੁਤਲਾ, ਹੰਕਾਰੀ ਹੈ ਬੰਦਾ। ਮਾੜਾ ਜਾਂ ਕੋਈ ਲਾਭ ਮਿਲ ਜੇ ਬੰਦਾ ਹੰਕਾਰੀ ਹੋ ਜਾਂਦਾ। ਇਹ ਪੀਰ ਜਿਹੜਾ ਹੈ ਇਹਨੂੰ ਹੰਕਾਰ ਹੋ ਗਿਆ ਵੀ ਲੋਕੀ ਜਾਂਦੇ ਸਨ ਕੋਈ ਵਰ ਕਰਕੇ ਸ਼ਰਾਬ ਕਰਕੇ, ਇਹਨੂੰ ਲੱਗ ਗਿਆ ਵੀ ਮੇਰੀ ਭਗਤੀ ਕਰਕੇ ਲੋਕੀ ਮੇਰੇ ਅੱਗੇ ਝੁਕਦੇ ਨੇ। ਕਾਹਦਾ ਮਾਨ ਕਰੂਦਾ ਕੋਠੀਆਂ ਤੇ ਕਰਦਾ ਨਿਕਲ ਦੁਆਰਾ ਜਾਂਦਾ ਵੱਡੇ ਸ਼ਾਹੀ ਦੇਖੀਆਂ।
ਭੰਡਾਰੀ ਨੂੰ ਹੰਕਾਰ ਹੋ ਗਿਆ ਵੀ ਮੇਰਾ ਜਪ ਤਪ ਕਰਕੇ ਆ ਲੋਕੀ ਮੇਰੇ ਚਰਨਾਂ 'ਚ ਝੁਕਦੇ ਨੇ, ਚੜਾਵੇ ਚੜਾਉਂਦੇ ਨੇ। ਮਾਣ ਹੰਕਾਰ, ਭਗਤੀ ਦਾ ਵੀ ਹੰਕਾਰ ਬੰਦੇ ਨੂੰ ਹੁੰਦਾ ਹੈ ਵੀ ਮੈਂ ਸਿੱਧੀਆਂ ਸਿੱਧੀਆਂ ਕਾਇਮ ਕਰ ਲਈਆਂ ਵੀ ਮੇਰੇ ਵਰਗਾ ਕੋਈ ਭਗਤੀ ਨਹੀਂ। ਬਸ ਜਦੋਂ ਬੰਦਾ ਹੰਕਾਰ ਦੇ ਢਹੇ ਚੜ ਜਾਂਦਾ ਹੈ ਨਾ, ਫਿਰ ਸਿੱਧਾ ਹੀ ਰਸਾਤਲ 'ਚ ਡਿੱਗਦਾ। ਬਾਬਾ ਨਾਨਕ ਜੀ ਦਾ ਮਰਦਾਨਿਆ, ਚੱਲ ਬਾਈ ਚੱਲੀਏ, ਇਹਨੂੰ ਹੰਕਾਰ ਦੇ ਘੋੜੇ ਤੋਂ ਥੱਲੇ ਲਾਈਏ, ਇਹਨੂੰ ਹੰਕਾਰ ਦੀ ਪਹਾੜੀ 'ਤੇ ਬੈਠਾ ਇਹਨੂੰ ਹੰਕਾਰ ਦੀ ਚੋਟੀ ਤੋਂ ਥੱਲੇ ਲਾ ਕੇ ਲਾਈਏ, ਇਹਨੂੰ ਸਿੱਧੇ ਰਾਹੇ ਪਾਈਏ। ਇਹਨੂੰ ਹੰਕਾਰ ਹੋ ਗਿਆ, ਮਾਣ ਹੋ ਗਿਆ, ਅਤੇ ਲੋਕ ਡਰਦੇ ਹੀ ਜਾਂਦੇ ਨੇ ਇਹਦੇ ਕੋਲ, ਜਾਂ ਲਾਲਚ ਕਰਕੇ ਜਾਂਦੇ ਨੇ, ਗੱਲਾਂ ਦੋ ਹੀ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਪਹੁੰਚ ਕੇ ਹਸਨ ਅਬਦਾਲ, ਉਹ ਪਹਾੜੀ 'ਤੇ ਬੈਠਾ ਉੱਪਰ ਪਾਣੀ 'ਤੇ ਕਬਜ਼ਾ ਕਰਕੇ, ਅਤੇ ਜਾ ਕੇ ਥੱਲੇ ਬਾਬਾ ਜੀ ਨੇ ਡੇਰਾ ਲਾ ਦਿੱਤਾ, ਬਾਬਾ ਨਾਨਕ ਜੀ, ਭਾਈ ਮਰਦਾਨਾ ਜੀ ਨੇ। ਅਤੇ ਰੂਹ ਦੀ ਖੁਰਾਕ ਹੈ ਕੀਰਤਨ ਬਾਬੇ ਨਾਨਕ ਦੀ, ਇੱਕ ਪਲ ਬਾਬਾ ਨਾਨਕ ਜੀ ਸਿਮਰਨ ਤੋਂ ਗੁਰਬਾਣੀ ਤੋਂ ਦੂਰ ਨਹੀਂ ਹੁੰਦੇ। ਮਰਦਾਨਿਆ ਬਾਣੀ ਆਈ ਹੈ, ਮਰਦਾਨਾ ਜੀ ਨੇ ਰਬਾਬ ਨੂੰ ਮੱਥਾ ਟੇਕਿਆ, ਪਹਿਲਾਂ ਅਰਦਾਸ ਕੀਤੀ, ਰਬਾਬ ਖੋਲ੍ਹੀ ਅਤੇ ਪਿਆਰ ਨਾਲ ਭਾਈ ਮਰਦਾਨੇ ਨੇ ਰਬਾਬ ਵਜਾਈ, ਸਮੇਂ ਦਾ ਰਾਗ ਵਜਾਇਆ, ਅਤੇ ਬਾਬਾ ਨਾਨਕ ਜੀ ਨੇ ਕੀਰਤਨ ਆਰੰਭ ਕਰ ਦਿੱਤਾ। ਫਿਰ ਐਸੀ ਖਿੱਚ ਪਈ, ਉਹ ਜਿਹੜੇ ਲੋਕ ਪਹਾੜੀ 'ਤੇ ਚੜ੍ਹਨਾ ਭੁੱਲ ਗਏ, ਕਹਿੰਦੇ ਵੀ ਅੱਜ ਤਾਂ ਕੋਈ ਇੱਧਰ ਕੋਈ ਰੱਬ ਆਇਆ, ਕੋਈ ਖੁਦਾ ਰੂਪ, ਕੋਈ ਬੰਦਗੀ ਵਾਲੀ ਰੂਹ ਆਈਏ, ਅੱਜ ਚਲੋ ਆਹ ਬਾਬੇ ਵੱਲ ਨੂੰ ਚੱਲੀਏ। ਉਹ ਪਹਾੜੀ 'ਤੇ ਕੋਈ ਚੜ੍ਹਿਆ ਹੀ ਨਹੀਂ, ਸਾਰੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਰਮੁਖ ਆ ਕੇ ਮੱਥਾ ਟੇਕ ਕੇ ਬੈਠ ਗਏ। ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ, ਇੱਕ ਸਿੱਖ ਦੋ ਸਿੱਖ ਬੈਠ ਜਾਣ ਅਤੇ ਸਾਧ ਸੰਗ ਬਣ ਜਾਂਦਾ ਹੈ, ਜੇ ਪੰਜ ਸਿੰਘ ਬਹਿ ਜਾਣ ਤਾਂ ਪੰਜੀ ਪਰਮੇਸ਼ਰ, ਭਾਈ ਗੁਰਦਾਸ ਜੀ ਕਹਿੰਦੇ। ਪਰ ਉੱਥੇ ਤਾਂ ਹੁਣ ਜਿੱਥੇ ਸੰਗਤ ਜੁੜ ਗਈ, ਪਰਮੇਸ਼ਰ ਆਪ ਬੈਠੇ ਨੇ, ਬਾਬਾ ਨਾਨਕ ਜੀ, ਸੰਗਤ ਬਹਿ ਗਈ ਅਤੇ ਉੱਧਰ ਬਾਬਾ ਉਡੀਕਦਾ ਵੀ ਅੱਜ ਵੀਰਵਾਰ ਕੋਈ ਦੀਵਾ ਜਗਾਉਣ ਨਹੀਂ ਆਇਆ, ਅਜੂਮੇ ਵਾਲੇ ਦਿਨ ਪਿੰਡਾਂ 'ਚ ਅਜੇ ਵੀ ਦੀਵੇ ਜਗਦੇ ਹੈ ਕਬਰਾਂ 'ਤੇ। ਸੱਚਾ ਮੁਸਲਮਾਨ ਕਦੇ ਕਬਰ 'ਤੇ ਮੱਥਾ ਨਹੀਂ ਟੇਕਦਾ, ਪਰ ਅਸੀਂ ਹਟਦੇ ਨਹੀਂ, ਜਦਕਿ ਸਾਡਾ ਕੋਈ ਵਾਸਤਾ ਹੀ ਨਹੀਂ ਕਬਰਾਂ ਨਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿਤਨਾ ਮੈਂ ਅੱਜ ਕਹਿ ਕੇ ਗਏ ਨੇ, ਗੌੜ ਮੜੀ ਮੱਟ ਭੂਲਣਾ ਮਨ ਹੈ, ਅਸੀਂ ਫਿਰ ਮੜੀਆਂ ਨੂੰ ਵੀ ਪੂਜੀ ਜਾਂਦੇ, ਮੱਟਾਂ ਨੂੰ ਵੀ ਪੂਜੀ ਜਾਂਦੇ ਹਾਂ। ਮੈਂ ਹੁਣ ਨਾਲ ਹੀ ਲੈਣਾ, ਮੈਂ ਵੀ ਇੱਕ ਜਗ੍ਹਾ ਡਿਊਟੀ ਕੀਤੀ, ਉਹ ਜਦੋਂ ਵੀਰਵਾਰ ਆਉਣਾ ਮੈਂ ਟਾਰਾ ਲਾ ਕੇ ਰਹਿਰਾ ਸਪੜਨੀ, ਅਤੇ ਮੇਰੇ ਸਾਹਮਣੇ ਦੀ ਲੋਕਾਂ ਨੇ ਦੀਵੇ ਜਗਾਉਣ ਜਾਣਾ ਕਬਰ 'ਤੇ, ਮੈਂ ਰਹਿਰਸ ਕਰਦੇ ਆਉਣਾ, ਅੰਦ ਗੁਰਦੁਆਰੇ ਨਹੀਂ ਆਉਣਾ, ਫਿਰ ਨੰਗੇ ਪੈਰੀ ਜਾਣਾ। ਬੀਬੀਆਂ ਭੈਣਾਂ ਨੇ ਦੀਵੇ ਜਗਾਉਣ, ਦੁਆਬੇ 'ਚ ਬਹੁਤ ਰਿਵਾਜ ਹੈ ਸਾਡੇ, ਮੈਨੂੰ ਲੱਗਦਾ ਕੋਈ ਪਿੰਡ ਨਹੀਂ ਬਚਿਆ ਹੋਣਾ। ਮੈਂ ਨਾਲ ਹੀ ਲਵਾਂਗਾ, ਉਹ ਗੁੱਸਾ ਕਰਨਗੇ। ਬੜੇ ਬੜੇ ਵੱਡੇ ਉੱਥੋਂ ਡੇਰੇ ਬਣੇ ਨੇ ਪਿੰਡਾਂ 'ਚ, ਮੇਲੇ ਲੱਗਦੇ ਨੇ, 26 ਜਨਵਰੀ ਬਹੁਤ ਗੁਰਦਾਸ ਮਾਨ ਪਹੁੰਚਦਾ ਹੈ, ਮੁਰਾਦ ਸ਼ਾਹ ਦਾ ਡੇਰਾ ਨਕੋਦਰ ਦੇ ਵਿੱਚ, ਸਾਰੀ ਲਵਲੀ ਯੂਨੀਵਰਸਿਟੀ ਢੁੱਗੀ ਹੁੰਦੀ ਹੈ ਵੀਰਵਾਰ ਨੂੰ, ਉੱਥੇ ਕੀ ਹੁੰਦਾ ਉੱਥੇ? ਬਸ ਕਹਿਣ ਵਾਲੀ ਕੋਈ ਗੱਲ ਨਹੀਂ ਹੈ, ਸਾਡੇ ਗਾਤਰੇ ਪਾਏ, ਪੱਗਾਂ ਬਣੀਆਂ, ਦਾੜੀਆਂ ਵਾਲੇ ਉੱਥੇ ਫਿਰਦੇ ਨੇ ਕਬਰਾਂ ਦੇ ਉੱਤੇ, ਤੇ ਸਾਡੇ ਸਿੱਖਾਂ ਦੀਆਂ ਧੀਆਂ ਭੈਣਾਂ ਬੱਚੀਆਂ ਉੱਥੇ ਜਾ ਕੇ ਕਬਰ ਨੂੰ ਮੱਥਾ ਟੇਕਦੀਆਂ ਨੇ। ਮਹਾਰਾਜ ਸ਼ਾਹ ਕੋਈ ਉਹ ਕਿਹੜਾ ਪੀਰ ਪੀਰ ਸੀਗਾ, ਉਹ ਐਡਾ ਮਹਿੰਗਾ ਡੇਰਾ, ਐਡਾ ਸ਼ਾਨੋ ਸ਼ੌਕਤ ਨਾਲ। ਗੱਲ ਤਾਂ ਬਈ ਸਾਡਾ ਗੁਰਦਾਸ ਮਾਨ ਉੱਥੇ ਹੈ, ਚੱਕਰ ਤਾਂ ਗੁਰਦਾਸ ਮਾਨ ਦਾ ਸਾਰਾ, ਪਿੱਛੇ ਜੇ ਰੌਲਾ ਵੀ ਇਹ ਗੱਲ ਦਾ ਪਿਆ ਸੀ ਵੀ ਇਹ ਪ੍ਰਚਾਰ ਕਰ ਰਿਹਾ, ਮਾਫ ਕਰਨਾ। ਜਦੋਂ ਕੀਰਤਨ ਆਰੰਭ ਗਿਆ, ਸੰਗਤ ਗਈ ਨਾ, ਉਹਦੇ ਸੱਤੀ ਕੱਪੜੀ ਅੱਗ ਲੱਗ ਗਈ ਵੀ ਅੱਜ ਕੋਈ ਚਿਰਾਗ ਜਗਾਉਣ ਨਹੀਂ ਆਇਆ, ਮੈਨੂੰ ਮੱਥਾ ਟੇਕਣੇ ਚੜਾਵਾ ਚੜਾਉਣ ਨਹੀਂ ਆਇਆ, ਅੱਜ ਕੀ ਗੱਲ ਬਣ ਗਈ। ਇੱਧਰ ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ ਏ, ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਦੇਵੋ ਥੋੜ੍ਹੀ ਜਿਹੀ ਆ ਗਿਆ, ਮੈਂ ਤਾਂ ਪਿਆਸ ਨਾਲ ਬੁਰਾ ਹਾਲ ਏ, ਗਰਮੀ ਦਾ ਮੌਸਮ, ਜੂਨ ਜੁਲਾਈ ਦਾ ਮਹੀਨਾ। ਗੁਰੂ ਨਾਨਕ ਦੇਵ ਮਹਾਰਾਜ ਕੀਰਤਨ ਸਮਾਪਤ ਕੀਤਾ ਤੇ ਭਾਈ ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ ਮੈਂ ਜਾਵਾਂ, ਮੈਂ ਪਾਣੀ ਲੱਭ ਕੇ ਪੀ ਆਵਾਂ? ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਾ ਮਰਦਾਨੇ ਆ। ਭਾਈ ਮਰਦਾਨਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਹੋਇਆ ਖੜਾ, ਸੱਚੇ ਪਾਤਸ਼ਾਹ ਬਾਬਾ ਨਾਨਕ ਜੀ ਤੁਹਾਨੂੰ ਤਾਂ ਪਤਾ ਨਹੀਂ ਭੁੱਖ ਲੱਗਦੀ ਏ, ਤ੍ਰੇਹ ਲੱਗਦੀ ਏ, ਤੁਸੀਂ ਕਦੋਂ ਖਾਂਦੇ ਹੋ, ਕਦੋਂ ਪੀਂਦੇ ਹੋ? ਪਾਤਸ਼ਾਹ ਮੇਰੇ ਅੱਲਾ ਮੇਰੇ ਖੁਦਾ, ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ, ਪਰ ਮੈਂ ਤਾਂ ਆਮ ਮਨੁੱਖ ਹਾਂ, ਮੈਨੂੰ ਪਿਆਸ ਵੀ ਲੱਗਦੀ ਹੈ, ਮੈਨੂੰ ਭੁੱਖ ਵੀ ਲੱਗਦੀ ਏ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਾ ਮਰਦਾਨਿਆ, ਬਾਬੇ ਨਾਨਕ ਦੇ ਚਰਨਾਂ 'ਚ ਮੱਥਾ ਟੇਕੇ ਭਾਈ ਮਰਦਾਨਾ ਪਾਣੀ ਦੀ ਭਾਲ ਦੇ ਵਿੱਚ
ਉੱਥੇ ਹੀ ਚੱਲਿਆ ਵਲੀ ਕੰਧਾਰੀ ਦੇ ਕੋਲ, ਉਹਦਾ ਅੱਗੇ ਹੀ ਸੜਿਆ ਬਲਿਆ ਬੈਠਾ ਹੈ ਵੀ ਅੱਜ ਸੰਗਤ ਨਹੀਂ ਆਈ, ਮੇਰੇ ਚੇਲੇ ਚਾਟਣੇ ਨਹੀਂ ਆਏ, ਅੱਜ ਕੋਈ ਚੜਾਵਾ ਨਹੀਂ ਚੜਿਆ, ਤੇ ਹੁਣ ਮਰਦਾਨੇ ਨਾਲ ਕੀ ਵਾਪਰਨਾ ਹੈ, ਕਿਹੜੇ ਭਾ ਮਰਦਾਨੇ ਨਾਲ ਵਾਪਰਨੀ ਉੱਥੇ ਆਓ ਪਿਆਰ ਤੇ ਸਤਿਕਾਰ ਨਾਲ। ਭਾਈ ਮਰਦਾਨਾ ਜੀ ਪਾਣੀ ਵਾਸਤੇ ਕਿਵੇਂ ਤਰਲੇ ਲੈਂਦੇ ਨੇ ਤੇ ਕਿਵੇਂ ਪਾਣੀ ਪੀਣ ਵਾਸਤੇ ਜਾਂਦੇ ਨੇ, ਉਸ ਸਮੇਂ ਦੀ ਵਾਰਤਾ ਢਾਡੀ ਜਥਾਬ ਦੀ ਸੇਵਤ ਚ ਬਈ ਇਉਂ ਬਿਆਨ ਕਰ।
ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਕੋਲੋਂ ਆਗਿਆ ਲੈ ਕਰਕੇ ਪਾਣੀ ਦੀ ਭਾਲ ਦੇ ਵਿੱਚ ਪਾਣੀ ਪੀਣ ਵਾਸਤੇ ਪਹਾੜੀ ਵੱਲ ਨੂੰ ਚੱਲੇ ਨੇ। ਭਾਈ ਮਰਦਾਨਾ ਜੀ ਨਾ ਤਾਂ ਭੁੱਖੇ ਸਨ ਨਾ ਪਿਆਸੇ ਸਨ, ਗੱਲ ਸਮਝਣ ਦਾ ਯਤਨ ਕਰਿਓ। ਭਾਈ ਮਰਦਾਨੇ ਦੀ ਭੁੱਖ ਤੇ ਪਿਆਸ ਦੇ ਵਿੱਚੋਂ ਸਾਨੂੰ ਰੱਬ ਦੇ ਦਰਸ਼ਨ ਹੋ ਰਹੇ ਨੇ, ਇਹ ਤਾਂ ਇੱਕ ਬਹਾਨਾ ਹੀ ਹੁੰਦਾ ਸੀ। ਗੁਰੂ ਨਾਨਕ ਦੀ ਰੱਬ ਦੀ ਸੰਗਤ ਕਰ ਰਿਹਾ ਭਾਈ ਮਰਦਾਨਾ ਤੇ ਮੇਰੇ ਗੁਰੂ ਨਾਨਕ ਦੇ ਮਹਾਰਾਜ, ਉਹਨਾਂ ਨੇ ਉਪਦੇਸ਼ ਦੇਣਾ ਹੋਣਾ ਸੀ, ਕੋਈ ਨਾ ਕੋਈ ਸਿੱਖਿਆ ਗਿਆਨ ਦੇਣਾ ਹੋਣਾ ਸੀ, ਤੇ ਭਾਈ ਮਰਦਾਨੇ ਨੂੰ ਨਾਂ ਰੱਖਿਆ ਸੀ, ਡਿਊਟੀ ਸੀ ਭਾਈ ਮਰਦਾਨੇ ਦੀ। ਸਤਿਗੁਰੂ ਕਹਿਣ ਲੱਗੇ ਜਾ ਭਾਈ ਮਰਦਾਨਿਆ ਜਾ ਪੀਆ ਭਾਈ ਪਾਣੀ। ਸਤਿਗੁਰੂ ਪਾਤਸ਼ਾਹ ਜਾਣੀ ਜਾਣ ਸਭ ਇਹ ਭਾਣਾ ਕੀ ਵਾਪਰਨ ਵਾਲਾ ਇਹਦੇ ਨਾਲ, ਹੁਣ ਕੀ ਵਾਲਾ ਮਰਦਾਨੇ ਨਾਲ, ਉਹ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਾਣਦੇ ਨੇ। ਸੋ ਸਮਾਂ ਸਮਾਪਤ ਜੀ, ਧਿਆਨ ਨਾਲ ਆਪ ਜੀ ਇਕਾਗਰਤਾ ਚਿੱਤ ਹੋ ਕੇ ਇਹ ਸਾਰਾ ਪ੍ਰਸੰਗ ਸਰਵਣ ਕਰਿਓ। ਇੱਕ ਲੜੀਵਾਰ ਸਤਿਗੁਰੂ ਪਾਤਸ਼ਾਹ ਜੀ ਸਾਡੇ ਕੋਲ ਇਹ ਸੇਵਾ ਲੈ ਰਹੇ ਨੇ। 15 ਅਗਸਤ ਨੂੰ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਪ੍ਰਸੰਗ ਜਿਹੜਾ ਸ਼ੁਰੂ ਕੀਤਾ ਹੈ, ਆਹ 15 ਤਰੀਕ ਨੂੰ ਪੂਰੇ 2 ਮਹੀਨੇ ਹੋ ਜਾਣੇ ਨੇ, ਪਰ ਪ੍ਰਸੰਗ ਅਜੇ ਸਮਾਪਤ ਨਹੀਂ ਹੋਣਾ। ਅਜੇ ਬਾਬਾ ਜੀ 52 ਸਾਲ ਦੇ ਨੇ, 18 ਸਾਲ ਬਾਬੇ ਨਾਨਕ ਦੀ ਅਜੇ ਉਮਰ ਹੋਰ ਪਈ ਹੈ। ਉਹ 18 ਸਾਲ ਵਿੱਚ ਬਾਬੇ ਨਾਨਕ ਨੇ ਕੀ ਕੌਤਕ ਕੀਤੇ ਨੇ, ਤੇ ਸਾਡੇ ਕੋਲ ਦਿਨ ਵੀ ਮੈਨੂੰ ਲੱਗਦਾ 45-47 ਦੇ ਲਈ ਸਾਡੇ ਰਹਿ ਗਏ ਨੇ। ਸਾਡੇ ਵੀ ਜਾਣ ਦੀ ਤਿਆਰੀ ਹੋ ਰਹੀ ਹੈ ਹੌਲੀ ਹੌਲੀ, ਤੇ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਉਹਨਾਂ ਦਾ 70 ਸਾਲ ਜਨਮ ਤੋਂ ਲੈ ਕੇ 70 ਸਾਲ ਦਾ ਅਸੀਂ ਇਤਿਹਾਸ ਤੁਹਾਨੂੰ ਸਰਵਣ ਕਰਾ ਰਹੇ ਹਾਂ ਬਾਬੇ ਨਾਨਕ ਦਾ। ਕੋਸ਼ਿਸ਼ ਕਰਾਂਗੇ ਪਹਿਲੇ ਸਮਾਪਤੀ ਹੋ ਜਾਵੇ, ਕਿਉਂਕਿ ਜਦੋਂ ਅਸੀਂ ਜਾਣਾ ਜਾਂਦਿਆਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਹੀ ਦਿਹਾੜਾ ਵੀ ਹੈ, 25, 26, 27 ਨਵੰਬਰ ਦਾ ਗੁਰੂ ਨਾਨਕ ਦੇਵ ਮਹਾਰਾਜ 27 ਸੋਮਵਾਰ ਬਣਦਾ ਹੈ ਤੇ ਪੂਰਨਮਾਸ਼ੀ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਨਵੰਬਰ ਦੇ ਮਹੀਨੇ ਵਿੱਚ, ਜਦ ਤੱਕ ਅਸੀਂ ਉੱਥੇ ਪਹੁੰਚ ਜਾਣਾ। ਸੋ ਆਓ ਪਿਆਰ ਤੇ ਸਤਿਕਾਰ ਨਾਲ ਸਾਰੀ ਸੰਗਤ ਨਾਲ ਮਿਲ ਕੇ ਹੁਣ ਆਪਾਂ ਦੀਵਾਨ ਦੀ ਸਮਾਪਤੀ ਕਰੀਏ, ਤੇ ਸਾਰੀ ਸੰਗਤ ਦੇ ਇਕਾਗਰ ਚਿੱਤ ਹੋ ਕਰਕੇ 6 ਪੌੜੀਆਂ ਨਾਲ ਸਭ ਦਾ ਜਾਪ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲ